ਬਿਸਮਿਲ੍ਲਾਹਿਰਰਹਿਮ ਅਸਲਾਮ ਵਾਲੇਕਮ ਸਭ ਦੋਸਤ ਭਾਈ ਜ਼ਿੰਮੇਦਾਰਾਂ ਨੂੰ, ਮੈਂ ਤੁਹਾਡਾ ਹੋਸਟ ਆਸਫ ਰਜ਼ਾ। ਤੁਸੀਂ ਦੇਖ ਰਹੇ ਹੋ ਮੇਰਾ ਯੂਟਿਊਬ ਚੈਨਲ ਆਸਫ ਰਜ਼ਾ ਰਹਿਮਾਨੀ ਟਿਪਸ ਦੇ ਨਾਂ ਤੋਂ। ਤੋ ਹਮੇਸ਼ਾ ਦੀ ਤਰ੍ਹਾਂ ਦੋਸਤਾਂ ਦੀ ਰਹਿਨਮਾਈ ਵਾਸਤੇ ਅੱਜ ਇੱਕ ਨਵਾਂ ਪ੍ਰੋਜੈਕਟ ਲੈ ਕੇ ਹਾਜ਼ਰ ਹੋਏ ਹਾਂ। ਇੱਕ ਨਵੀਂ ਸਬਜ਼ੀ ਡਿਸਕਸ ਕਰਾਂਗੇ, ਉਹ ਸਬਜ਼ੀ ਵੀ ਕਿਹਾ ਜਾ ਸਕਦਾ ਔਰ ਉਹਦੇ ਤੋਂ ਮਤਲਬ ਉਹਨੂੰ ਮਾਰਕੀਟ ਦੇ ਵਿੱਚ ਵੀ ਸੇਲ ਕੀਤਾ ਜਾ ਸਕਦਾ, ਉਹਦੇ ਦੋ ਤਿੰਨ ਮਰਲਿਆਂ 'ਚ ਉਹ ਸੇਲ ਕੀਤੀ ਜਾ ਸਕਦੀ। ਅੱਜ ਅਸੀਂ ਗੱਲ ਕਰਾਂਗੇ ਜੀ ਸਾਗ ਦੇ ਬਾਰੇ, ਪਾਕਿਸਤਾਨੀਆਂ ਦੀ ਮਨਪਸੰਦ ਗਜ਼ਾ, ਬਲਕਿ ਪਾਕਿਸਤਾਨੀਆਂ ਪੂਰੀ ਦੁਨੀਆ ਦੀ ਮਨਪਸੰਦ ਗਜ਼ਾ, ਪੂਰੀ ਦੁਨੀਆ 'ਚ ਪਸੰਦ ਕੀਤੇ ਜਾਣ ਵਾਲੀ ਗਜ਼ਾ। ਅੱਜ ਅਸੀਂ ਗੱਲ ਕਰਾਂਗੇ ਤੋਰੀਏ ਦਾ ਸਾਗ, ਆਇਆ ਕਿ ਉਹਨੂੰ ਸਾਗ ਵਾਸਤੇ ਵੀ ਕਾਸ਼ਤ ਕੀਤਾ ਜਾ ਸਕਦਾ, ਦੋ ਮਰਲਿਆਂ 'ਚ ਉਹਦੀ ਕਾਸ਼ਤ ਕੀਤੀ ਜਾ ਸਕਦੀ ਹੈ। ਉਹਨੂੰ ਤੁਸੀਂ ਮਾਰਕੀਟ 'ਚ ਬਤੌਰੇ ਸਾਗ ਸੇਲ ਕਰਨਾ ਚਾਹੁੰਦੇ ਹੋ ਤੇ ਉਹ ਬਤੌਰੇ ਸਾਗ ਵੀ ਸੇਲ ਹੋ ਜਾਏਗਾ, ਅਗਰ ਬਤੌਰੇ ਉਹਨੂੰ ਮਾਰਕੀਟ 'ਚ ਦਾਣੇ ਦੇ ਤੌਰ 'ਤੇ ਵੇਚਣਾ ਚਾਹੁੰਦੇ ਹੋ, ਉਹਨੂੰ ਪਕਾ ਕੇ ਵੇਚਣਾ ਚਾਹੁੰਦੇ ਹੋ ਤੇ ਉਹ ਉਸ ਤਰੀਕੇ ਨਾਲ ਵੀ ਸੇਲ ਹੋ ਜਾਏਗਾ। ਮੈਂ ਟਾਪਿਕ ਲਾਉਣ ਤੋਂ ਪਹਿਲੇ ਦੋਸਤਾਂ ਅੱਗੇ ਰਿਕੁਐਸਟ ਕਰਾਂਗਾ, ਜਿਹੜੇ ਦੋਸਤ ਨਵੇਂ ਆਏ ਨੇ ਮੇਰੇ ਚੈਨਲ 'ਤੇ ਉਹ ਸਬਸਕ੍ਰਾਈਬ ਕਰ ਲੈਣ, ਬੈਲ ਆਈਕਨ ਦਾ ਬਟਨ ਦਬਾ ਦੇਣ ਤਾਂ ਕਿ ਤਾਜ਼ਾ ਔਰ ਅੱਛੀਆਂ ਵੀਡੀਓ ਦੋਸਤਾਂ ਤੱਕ ਪਹੁੰਚ ਜਾਣ ਔਰ ਉਹਨਾਂ ਨੂੰ ਦੇਖ ਕੇ ਕੁਛ ਨਾ ਕੁਛ ਫਾਇਦਾ ਹਾਸਲ ਕਰ ਸਕਣ। ਬਿਲਾ ਤਖੀਰ ਆਉਂਦੇ ਹਾਂ ਜੀ ਟਾਪਿਕ ਵੱਲ, ਤੋਰੀਏ ਦੀ ਕਾਸ਼ਤ ਕਦੋਂ ਕੀਤੀ ਜਾਵੇ, ਇਹਨੂੰ ਕਿਹੜੇ ਮਰਲੇ 'ਚ ਕਾਸ਼ਤ ਕੀਤਾ ਜਾਵੇ। ਸਭ ਤੋਂ ਪਹਿਲੇ ਮੈਂ ਗੱਲ ਕਰਾਂਗਾ ਜੀ ਸਾਗ ਦੇ ਬਾਰੇ। ਜਿਹੜੇ ਦੋਸਤ ਇਹਨੂੰ ਬਤੌਰੇ ਸਾਗ ਕਾਸ਼ਤ ਕਰਨਾ ਚਾਹੁੰਦੇ ਨੇ, ਛੋਟੇ ਜਿਹੇ ਟਾਈਮ ਪੀਰੀਅਡ ਦੇ ਵਿੱਚ, ਉਹ ਚੰਦ ਦਿਨ ਜਿਹੜਾ ਜ਼ਮੀਨ ਖਾਲੀ ਹੋ ਰਹੀ ਹੈ, ਤਿਲ ਦੀ ਫਸਲ ਤੋਂ ਖਾਲੀ ਹੋ ਰਹੀ ਹੈ, ਦਾਨ ਦੀ ਫਸਲ ਤੋਂ ਖਾਲੀ ਹੋ ਰਹੀ ਹੈ, ਜਿਹਨਾਂ ਦੋਸਤਾਂ ਨੇ ਗੰਦਮ ਕਾਸ਼ਤ ਕਰਨੀ ਹੈ, ਉਹਨਾਂ ਦੋਸਤਾਂ ਵਾਸਤੇ ਇੱਕ ਸੁਨਹਿਰੀ ਮੌਕਾ ਹੈ ਕਿ ਉਹ ਇਸ ਟਾਈਮ ਪੀਰੀਅਡ ਦੇ ਵਿੱਚ ਇੱਕ ਫਾਇਦਾ ਹਾਸਲ ਕਰ ਸਕਦੇ ਨੇ, ਆਪਣੀ ਉਹ ਜਿਵੇਂ ਕਹਿੰਦੇ ਨੇ ਕਿ ਦੋਹਰੀ ਕਮਾਈ ਹਾਸਲ ਕਰ ਸਕਦੇ। ਉਸ ਟਾਈਮ ਦੇ ਪੀਰੀਅਡ ਦੇ ਵਿੱਚ ਸਾਗ ਕਾਸ਼ਤ ਕਰਨ, ਤੋਰੀਏ ਦਾ ਤੋਰੀਆ ਬਤੌਰੇ ਸਾਗ ਕਾਸ਼ਤ ਕਰਨ ਥੋੜ੍ਹੇ ਜਿਹੇ ਟਾਈਮ ਪੀਰੀਅਡ, ਵੈਸੇ ਅਗਰ ਇਹਨੂੰ ਪਕਾਇਆ ਜਾਵੇ, ਇਹਨੂੰ ਬਤੌਰੇ ਦਾਣਾ ਤਿਆਰ ਕੀਤਾ ਜਾਵੇ, ਤਾਂ ਇਹਦਾ ਇੱਕ ਲੰਮਾ ਪੀਰੀਅਡ ਹੈ। ਲਿਹਾਜ਼ਾ ਛੋਟੇ ਪੀਰੀਅਡ ਵਾਲੇ ਦੋਸਤ ਜਿਹਨਾਂ ਕੋਲ ਸ਼ਾਰਟ ਟਾਈਮ ਜ਼ਮੀਨ ਖਾਲੀ ਹੋਣੀ ਹੈ, ਉਹਦੇ ਤੋਂ ਫਾਇਦਾ ਚੁੱਕਣਾ ਚਾਹੁੰਦੇ ਨੇ, ਕੰਮ ਖਰਚ ਦੇ ਵਿੱਚ ਜ਼ਿਆਦਾ ਮੁਨਾਫਾ ਕਮਾਉਣ, ਕੰਮ ਲਾਗਤ ਯਾਨੀ ਕਿ ਖਰਚਾ ਥੋੜ੍ਹਾ ਹੋਏਗਾ, ਮੁਨਾਫਾ ਇਨਸ਼ਾਅੱਲਾ ਜ਼ਿਆਦਾ ਆਏਗਾ। ਤੋ ਮੈਂ ਦੋਸਤਾਂ ਨੂੰ ਦੱਸਾਂ ਪਹਿਲੇ ਨੰਬਰ 'ਤੇ ਕਿ ਉਹਨਾਂ ਕੀ ਕਰਨਾ, ਅਗਰ ਉਹਨਾਂ ਸਾਗ ਵਾਸਤੇ ਤੋਰੀਆ ਕਾਸ਼ਤ ਕਰਨਾ, ਜ਼ਮੀਨ ਦੇ ਅੰਦਰ ਇੱਕ ਏਕੜ, ਫਰਜ਼ ਕਰੋ ਉਹਨਾਂ ਇੱਕ ਏਕੜ ਕਾਸ਼ਤ ਕਰਨਾ, ਜ਼ਮੀਨ ਦੀ ਤਿਆਰੀ ਸ਼ਿਆਰੀ ਕਰਕੇ ਉਹਨੂੰ ਅਗਰ ਤੁਸੀਂ ਲੰਬਾ ਜ਼ਿਆਦਾ ਗਹਿਰਾ ਹਲ ਨਹੀਂ ਵੀ ਚਲਾਉਂਦੇ, ਜਿਹੜਾ ਸਰ ਜਾਏਗਾ ਉਹਨੂੰ ਹਲ ਸ਼ਲ ਚਲਾ ਕੇ ਉੱਪਰੋਂ ਉਹਨੂੰ ਬਰਬਰਾ ਕਰਨਾ, ਰੂਟਾ ਛੂਟਾ ਮਾਰ ਕੇ ਉਹਨੂੰ ਉੱਪਰ ਤੋਂ ਬਰਬਰੀ ਹੋਏ, ਜ਼ਮੀਨ ਬਰੀਕ ਬੀਜ ਹੁੰਦਾ, ਲਿਹਾਜ਼ਾ ਉੱਪਰ ਉੱਪਰ ਤੋਂ ਜ਼ਮੀਨ ਵੀ ਬਰੀਕ ਕਰਨਾ ਬਹੁਤ ਜ਼ਰੂਰੀ ਹੈ। ਸ਼ਾਰਟ ਟਾਈਮ ਦੇ ਵਿੱਚ ਇਹਦੀ ਅਗਰ ਜ਼ਮੀਨ ਦੀ ਤਿਆਰੀ ਦੇ ਵਿੱਚ ਤੁਸੀਂ ਕੁਛ ਨਾ ਕੁਛ ਖਾਦਾਂ ਦਾ ਇਸਤੇਮਾਲ ਲਾਜ਼ਮੀ ਕਰ ਲਓ, ਕਮ ਅਜ਼ ਕਮ ਬੋਰੀ DAP ਪੋਟਾਸ਼ SOP, ਬੋਰੀ ਨਹੀਂ ਪੁੱਜਦਾ ਜੇ ਅੱਧੀ ਬੋਰੀ ਪਾ ਲਓ, ਅੱਧੀ ਬੋਰੀ ਨਹੀਂ ਪੁੱਜਦੇ ਜੇ ਅੱਧੀ ਬੋਰੀ ਯੂਰੀਆ ਪਾ ਲਓ, DAP ਵੀ ਬੋਰੀ ਨਹੀਂ ਪੁੱਜਦੇ ਜੇ ਅੱਧੀ ਬੋਰੀ ਪਾ ਕੇ ਤਿਆਰੀ ਸ਼ਿਆਰੀ ਕਰਕੇ ਉਸ ਦੇ ਵਿੱਚ ਹੁਣ ਮਰਲੇ ਆ ਗਏ ਜੀ 3 ਕਾਸ਼ਤ ਕਰਨ ਦੇ। ਅਗਰ ਤੁਹਾਡੇ ਕੋਲ ਵੱਤਰ ਜ਼ਿਆਦਾ ਹੈ, ਜ਼ਮੀਨ ਦੇ ਵਿੱਚ ਵੱਤਰ ਜ਼ਿਆਦਾ ਹੈ, ਤਾਂ ਫਿਰ ਤੁਸੀਂ ਉਹਨੂੰ ਵਾਹ ਬਣਾ ਕੇ, ਜ਼ਿਆਦਾ ਵੱਤਰ ਦੀ ਮੈਂ ਗੱਲ ਕਰਨ ਲੱਗਿਆ, ਵਾਹ ਬਣਾ ਕੇ ਉਹਦੇ ਵਿੱਚ ਖਾਦ ਖੂਦ ਦੇ ਨਾਲ ਹੀ ਤੁਸੀਂ ਬੀਜ ਦਾ ਛੱਟਾ ਕਰਕੇ ਤੇ ਉਹਨੂੰ ਜਿਹੜਾ ਉੱਤੇ ਕੋਈ ਮਾੜਾ ਮੋਟਾ ਸੁਹਾਗਾ ਲਗਾਉਣਾ ਉਹ ਲਗਾ ਦਿਓ, ਉਹ ਉਸੇ ਪੱਤਰ ਦੇ ਵਿੱਚ ਬੀਜ ਉੱਗ ਜਾਏਗਾ ਔਰ ਉਸ ਨੂੰ ਇੱਕ ਪਾਣੀ ਲੱਗੇਗਾ ਤੇ ਉਹ ਇੱਕ ਪਾਣੀ ਦੇ ਨਾਲ ਹੀ ਉਹ ਫਸਲ ਤਿਆਰ ਹੋ ਜਾਏਗੀ, ਯਾਨੀ ਕਿ ਇਹ ਜ਼ਿਆਦਾ ਤੋਂ ਜ਼ਿਆਦਾ 35 ਤੋਂ 40 ਦਿਨ ਦੀ ਫਸਲ ਹੈ, ਇੱਕ ਮਹੀਨੇ ਬਾਅਦ ਇਹ ਤਿਆਰ ਹੋ ਜਾਂਦੀ ਕਟਾਈ ਵਾਸਤੇ ਸਾਗ ਦੀ ਫਸਲ।
ਹੁਣ ਇਹਦੇ ਵਿੱਚ ਤੁਸੀਂ ਬਤੌਰੇ ਸਾਗ ਪਰ ਏਕੜ ਦੇ ਵਿੱਚ ਬੀਜ ਕਿੰਨਾ ਪਾਉਣਾ, ਬੜਾ ਤਵੱਜੋ ਤਲਬ ਹੈ। ਬੀਜ ਇਹਦੇ ਬਤੌਰੇ ਸਾਗ ਅਗਰ ਕਾਸ਼ਤ ਕਰਨਾ ਚਾਹ ਰਹੇ ਹੋ ਤਾਂ ਤੁਸੀਂ ਪਰ ਏਕੜ 4 ਤੋਂ 5 ਕਿਲੋ ਬੀਜ ਕਾਸ਼ਤ ਕਰੋਗੇ, ਬੀਜ ਛੱਟਾ ਕਰੋਗੇ ਪਰ ਏਕੜ ਵਿੱਚ, ਹੋ ਗਿਆ ਜ਼ਿਆਦਾ ਬੱਤਰ ਵਿੱਚ। ਹੁਣ ਅਗਰ ਦੂਸਰਾ ਮਰਲਾ ਇਹ ਹੈ ਜੀ, ਅਗਰ ਤੁਹਾਡੀਆਂ ਜ਼ਮੀਨ ਵਿੱਚ ਬੱਤਰ ਨਹੀਂ ਹੈਗਾ, ਬਿਲਕੁਲ ਸੁੱਕੀ ਹੈ ਜਾਂ ਬੁਰਬਰੀ, ਉਹਨੂੰ ਚੰਗੀ ਤਰ੍ਹਾਂ ਹਲ ਵਾਹ ਕੇ ਉਹਨੂੰ ਉੱਪਰੋਂ ਬਰੀਕ ਕਰਕੇ, ਉਹਨੂੰ ਦੋ ਤਰੀਕੇ ਨੇ। ਇੱਕ ਤਰੀਕਾ ਇਹ ਹੈ ਜੀ, ਤੁਸੀਂ ਖਾਦ ਵਗੈਰਾ ਨਾਲ ਜਾਂ ਵੈਸੇ ਵੀ ਕੇਰਾ ਬੀਜ ਦਾ ਛੱਟਾ ਕਰਕੇ ਅਤੇ ਉਹਨੂੰ ਖਿਲੀਆਂ ਬਣਾ ਦਿਓ ਅਤੇ ਪਾਣੀ ਲਗਾ ਦਿਓ। ਹੁਣ ਇਹ ਹੋ ਗਿਆ ਜੀ ਦੂਸਰਾ ਤਰੀਕਾ, ਗੱਲ ਮੁਕਤਸਰ ਕਰਦਾ ਚੱਲਣਾ। ਤੀਸਰਾ ਔਰ ਲਾਸਟ ਤਰੀਕਾ ਇਹ ਆ ਜੀ, ਤੁਸੀਂ ਜਿਸ ਤਰ੍ਹਾਂ ਬਰਸੇਮ ਕਾਸ਼ਤ ਕਰਦੇ ਹੋ ਉਸ ਤਰ੍ਹਾਂ ਅਗਰ ਹਮਵਾਰ ਜ਼ਮੀਨ ਦੇ ਵਿੱਚ ਕਾਸ਼ਤ ਕਰਨਾ ਚਾਹੁੰਦੇ ਹੋ, ਉਸ ਨੂੰ ਜ਼ਮੀਨ ਨੂੰ ਤਿਆਰ ਕਰਕੇ ਹਲ ਸ਼ਲ ਵਾਹ ਕੇ ਸੁਹਾਗਾ ਵਗੈਰਾ ਲਗਾ ਕੇ ਉਸ ਨੂੰ ਪਾਣੀ ਲਗਾ ਦਿਓ, ਜਿਸ ਤਰ੍ਹਾਂ ਬਰਸੇਮ ਕਾਸ਼ਤ ਕਰੀ ਦੀ ਹੈ। ਉਹਦੇ ਵਿੱਚ ਜੋ ਜੋ ਖਾਦਾਂ ਦਾ ਇਸਤੇਮਾਲ ਕਰਨਾ ਉਹ ਕਰਕੇ ਉਸ ਨੂੰ ਪਾਣੀ ਦਾ ਭਰਾ ਕੇ ਉਹਦੇ ਵਿੱਚ ਤੁਸੀਂ ਬੀਜ ਦਾ ਛੱਟਾ ਕਰ ਦਿਓ, ਇਹ ਵੀ ਤਰੀਕਾ ਕਾਮਯਾਬ ਹੈ। ਇਹ 3 ਤਰੀਕੇ ਹੋ ਗਏ ਜੀ ਸਾਗ ਕਾਸ਼ਤ ਕਰਨ ਦੇ। ਇਹਦੇ ਨਾਲ ਅਗਰ ਤੁਸੀਂ ਜਦੋਂ ਪਹਿਲਾਂ ਪਾਣੀ ਲਾਓਗੇ, ਜਿਹੜੀ ਤੁਸੀਂ ਵੈਸੇ ਪਾਣੀ ਤੋਂ ਬਗੈਰ ਕਾਸ਼ਤ ਕੀਤੀ ਹੈ, ਉਹਨੂੰ ਪਹਿਲੇ ਪਾਣੀ ਦਾ ਮਰਲਾ ਹੈ ਜੀ, ਪਹਿਲਾਂ ਪਾਣੀ ਉਹਦਾ ਬੜਾ ਇਤਿਹਾਤੀ ਤਦਾਬੀਰ ਅਖਤਿਆਰ ਕਰਨੀ ਪੈਣੀ ਹੈ। ਪਹਿਲੇ ਪਾਣੀ ਨੂੰ ਜਦੋਂ ਤੁਸੀਂ ਲਗਾਉਣਾ, ਅਕਸਰ ਜ਼ਿਆਦਾਤਰ ਇਲਾਕਿਆਂ 'ਚ ਹੁੰਦਾ ਹੈ ਜੀ, ਉਹਨਾਂ ਇਲਾਕਿਆਂ ਦੇ ਵਿੱਚ ਕੁਛ ਪਾਣੀ ਦੀ ਵਜੂਹਾਤ ਹੁੰਦੀਆਂ ਨੇ, ਕੁਛ ਜ਼ਮੀਨ ਦੀ ਵਜੂਹਾਤ ਹੁੰਦੀਆਂ ਨੇ, ਜਦੋਂ ਪਹਿਲਾਂ ਪਾਣੀ ਲਗਾਈਦਾ ਉਹ ਪੌਦੇ ਖੁਸ਼ਕ ਹੋਣਾ ਸ਼ੁਰੂ ਹੋ ਜਾਂਦੇ ਨੇ, ਇੱਕ ਫੰਗਸ ਦੀ ਬਿਮਾਰੀ ਲੱਗ ਜਾਂਦੀ ਹੈ, ਜਿਹੜੇ ਪੌਦੇ ਖਰਾਬ ਹੋਣਾ ਸ਼ੁਰੂ ਹੋ ਜਾਂਦੇ। ਇਹ ਮੈਂ ਛੋਟੀ ਜਿਹੀ ਗੱਲ ਕਰਦਾ ਚੱਲਾਂ, ਇਹਦੇ ਵਿੱਚ ਜਦੋਂ ਤੁਸੀਂ ਪਹਿਲਾਂ ਪਾਣੀ ਦੋਸਤਾਂ ਨੇ ਲਗਾਉਣਾ, ਕਮ ਅਜ਼ ਕਮ 2 ਕਿਲੋ ਸਲਫਰ ਲੈਣਾ, 80% ਸਲਫਰ ਲੈਣਾ 2 ਕਿਲੋ, ਉਹ ਤੁਸੀਂ ਡਰੰਮ ਦੇ ਨਾਲ ਫਲੱਡ ਕਰੋਗੇ। ਨਾਲ ਅਗਰ ਯੂਰੀਆ ਵਗੈਰਾ ਪਾਉਣਾ ਚਾਹੁੰਦੇ ਹੋ ਤਾਂ ਤੁਸੀਂ ਪਾ ਸਕਦੇ ਹੋ, ਬੋਰੀ ਨਹੀਂ ਤਾਂ ਅੱਧੀ ਬੋਰੀ ਤਾਂ ਲਾਜ਼ਮੀ ਪਾਓ, ਕਿਉਂਕਿ ਉਹਨੂੰ ਇੱਕ ਪਾਣੀ ਲੱਗੇਗਾ ਤਾਂ ਇੱਕ ਪਾਣੀ ਤੋਂ ਬਾਅਦ ਤਿਆਰ ਹੋ ਜਾਏਗੀ ਉਹ ਫਸਲ, ਕੱਟ ਕੇ ਤੇ ਤੁਸੀਂ ਮਾਰਕੀਟ ਦੇ ਵਿੱਚ ਸੱਟ ਸਕਦੇ ਹੋ ਬਤੌਰੇ ਸਾਗ। ਹੁਣ ਜੀ ਗੱਲ ਰਹਿ ਗਈ, ਅਗਰ ਇਹਨੂੰ ਤੁਸੀਂ ਬਤੌਰੇ ਸਾਗ ਨਹੀਂ ਕਾਸ਼ਤ ਕਰਨਾ ਚਾਹੁੰਦੇ, ਤੁਸੀਂ ਇਹਨੂੰ ਪਕਾਵਣ ਵਾਸਤੇ ਕਾਸ਼ਤ ਕਰਨਾ ਚਾਹ ਰਹੇ ਹੋ, ਇਹਦੇ ਤੋਂ ਪੈਦਾਵਾਰ ਹਾਸਲ ਕਰਨਾ ਚਾਹੁੰਦੇ ਹੋ ਬਤੌਰੇ ਦਾਣਾ ਮਾਰਕੀਟ ਦੇ ਵਿੱਚ ਸੇਲ ਕਰਨ ਵਾਸਤੇ, ਇਹਦਾ ਤਰੀਕਾਕਾਰ ਇਹ ਹੈ ਜੀ। ਬਾਕੀ ਤਰੀਕੇ ਸਾਰੇ ਉਵੇਂ ਨੇ ਜਿਵੇਂ ਮੈਂ ਦੋਸਤਾਂ ਨੂੰ ਦੱਸਿਆ, ਸਿਰਫ ਬੀਜ ਦਾ ਫਰਕ ਹੈ। ਬੀਜ ਇਹਦੇ ਵਿੱਚ 2 ਕਿਲੋ ਪਰ ਏਕੜ ਛੱਟਾ ਕਰੋਗੇ, ਜਿਹੜੀ ਤੁਸੀਂ ਮਾਰਕੀਟ ਦੇ ਵਿੱਚ ਇਹਨੂੰ ਬਤੌਰੇ ਦਾਣਾ ਪਕਾਉਣਾ ਜਾਂ ਬਤੌਰੇ ਇਹਦੇ ਤੋਂ ਐਵਰੇਜ ਆਮਦਨ ਪੈਦਾਵਾਰ ਲੈਣਾ ਚਾਹੁੰਦੇ ਜੇ, ਇਹਨੂੰ 2 ਕਿਲੋ ਬੀਜ ਦਾ ਛੱਟਾ ਕੀਤਾ ਜਾਵੇਗਾ। ਇਹਦੇ ਵਿੱਚ ਜ਼ਮੀਨ ਦੀ ਤਿਆਰੀ ਦੇ ਵਿੱਚ ਖਾਦਾਂ ਥੋੜੀਆਂ ਜਿਹੀਆਂ ਵਧਾ ਦਿਓ, ਕਮ ਅਜ਼ ਕਮ ਬੋਰੀ DAP, ਕਮ ਅਜ਼ ਕਮ ਬੋਰੀ SOP ਪੋਟਾਸ਼ ਅਤੇ ਕਮ ਅਜ਼ ਕਮ ਬੋਰੀ ਜਾਂ 1.5 ਬੋਰੀ ਯੂਰੀਆ ਜ਼ਮੀਨ ਦੀ ਤਿਆਰੀ ਦੇ ਵਿੱਚ। ਬਾਕੀ ਤਰੀਕਾਕਾਰ ਉਹ ਨੇ ਜਿਹੜੇ ਦੋਸਤਾਂ ਨੂੰ ਮੈਂ ਦੱਸ ਚੁੱਕਿਆ, 3 ਮਰਲੇ ਜਿਹੜੇ ਮੈਂ ਪਹਿਲੇ ਦੱਸ ਚੁੱਕਿਆ, ਬਾਕੀ 3 ਮਰਲੇ ਉਹ ਹੀ ਨੇ। ਬਾਕੀ ਸਿਰਫ ਔਰ ਸਿਰਫ ਤਬਦੀਲੀ ਇਹ ਹੀ ਹੈ, ਬਤੌਰੇ ਸਾਗ ਅਗਰ ਕਾਸ਼ਤ ਕਰਨਾ ਚਾਹੁੰਦੇ ਨੇ ਤਾਂ ਬਾਈ ਬੀਜ ਪਾਵਣਗੇ 4 ਤੋਂ 5 ਕਿਲੋ, ਬਤੌਰੇ ਆਮਦਨ ਇਹਨੂੰ ਲੈਣਾ ਚਾਹੁੰਦੇ ਨੇ, ਇਹਨੂੰ ਪਕਾਵਣਗੇ ਇਸ ਫਸਲ ਨੂੰ ਤਾਂ ਉਹ 2 ਕਿਲੋ ਬੀਜ ਇਸਤੇਮਾਲ ਕਰਨਗੇ। ਇਹ ਚੰਦ ਗੱਲਾਂ ਸਨ ਤੋੜੀਏ ਦੇ ਬਾਰੇ। ਟਾਈਮ ਇਹਦਾ ਚੱਲ ਰਿਹਾ ਬੜਾ ਬਿਹਤਰੀਨ, ਸਤੰਬਰ ਸ਼ੁਰੂ ਹੋ ਗਿਆ, ਟਾਈਮ ਇਹਦਾ ਅੱਗੇ ਤਰੇ ਤੋੜੀਏ ਦਾ ਸ਼ੁਰੂ ਹੋਏ, ਇਹ ਤੁਸੀਂ ਕਾਸ਼ਤ ਕਰ ਸਕਦੇ ਹੋ। ਮੈਂ ਲਾਸਟ ਗੱਲ ਕਰਕੇ ਆਪਣੇ ਪ੍ਰੋਗਰਾਮ ਨੂੰ ਇਖਤਤਾਮ ਵੱਲ ਲੈ ਜਾਣਾ। ਛੋਟੇ ਤਬਕੇ ਦੇ ਜ਼ਿਮੀਂਦਾਰ, ਜਿਹੜੇ ਛੋਟੇ ਰਕਬਿਆਂ ਦੇ ਮਾਲਕ ਨੇ, ਥੋੜੀਆਂ ਥੋੜੀਆਂ ਜ਼ਮੀਨਾਂ ਦੇ ਮਾਲਕ ਨੇ, ਉਹ ਵੀ ਇਸ ਫਸਲ ਨੂੰ ਕਾਸ਼ਤ ਕਰਕੇ ਜਿਹੜਾ ਟਾਈਮ ਪੀਰੀਅਡ ਛੋਟਾ ਜਿਹਾ ਸ਼ਾਰਟ ਟਾਈਮ ਮਿਲ ਰਿਹਾ ਦੋਸਤਾਂ ਨੂੰ, ਭਰਪੂਰ ਫਾਇਦਾ ਉਠਾਵਣ। ਇਨਸ਼ਾਅੱਲਾ ਥੋੜਾ ਪੈਸਾ ਖਰਚ ਹੋਏਗਾ ਤੇ ਆਮਦਨ ਜ਼ਿਆਦਾ ਆਏਗੀ। ਤੋਂ ਮੈਂ ਆਪਦੇ ਪ੍ਰੋਗਰਾਮ ਨੂੰ ਇਖਤਤਾਮ ਲੈ ਜਾਵਾਂ। ਅਸਫ ਰਜ਼ਾ ਮੇਰਾ ਨਾਂ ਜੀ, ਸਮਰ ਜ਼ਰੀ ਸਪਰੇ ਸੈਂਟਰ ਦੇ ਨਾਂ ਤੋਂ ਮੇਰੀ ਸ਼ੌਪ ਹੈ, ਮੇਰਾ ਵਟਸਐਪ ਨੰਬਰ, ਮੇਰਾ ਸੈੱਲ ਨੰਬਰ ਸਕਰੀਨ 'ਤੇ ਸ਼ੋਅ ਹੋ ਰਿਹਾ। ਕਿਸੇ ਵੀ ਕਿਸਮ ਦਾ ਮਸ਼ਵਰਾ ਦੋਸਤ ਕਰਨਾ ਚਾਹੁੰਦੇ ਨੇ ਤਾਂ ਮੈਂ ਹਾਜ਼ਰ ਹਾਂ। ਤਦ ਤੱਕ ਲਈ ਇਜਾਜ਼ਤ ਦਿਓ।
ਰੱਬ ਰਾਖਾ।